ਸਤਿ ਸ਼੍ਰੀ ਅਕਾਲ ਦੋਸਤੋ, ਚੀਜ਼ਾਂ ਲਈ ਸ਼ੁਕਰਾਨਾ ਕਰਨ ਲਈ ਸਾਡੀ ਯਾਦਾਸ਼ਤ ਚੰਗੀ ਹੋਣੀ ਤਾਂ ਬੜੀ ਜ਼ਰੂਰੀ ਹੈ, ਪਰ ਅੱਜ ਕੱਲ੍ਹ ਦੇਖਿਆ ਗਿਆ ਕਿ ਅਸੀਂ ਭੁੱਲੀਆਂ ਬੜੀਆਂ ਸ਼ੁਰੂ ਕਰ ਦਿੰਦੇ ਹਾਂ ਚੀਜ਼ਾਂ, ਛੋਟੀਆਂ ਛੋਟੀਆਂ, ਕਿਸੇ ਦਾ ਨਾਮ ਹੋ ਗਿਆ, ਸਿਚੁਏਸ਼ਨ ਹੋ ਗਈ, ਕੀ ਕਰਨਾ ਸੀ ਇਹ ਭੁੱਲ ਜਾਂਦੇ ਹਾਂ। ਪਰ ਰੌਂਡਾ ਪੈਰਨ ਨੇ ਨਾ ਸਾਡੀ ਮੈਮਰੀ ਸ਼ਾਰਪ ਕਰਨ ਲਈ ਅੱਜ ਦਾ ਚੈਪਟਰ ਦਿੱਤਾ ਹੈ, ਜਿਹਦਾ ਨਾਮ ਹੈ ਰਿਮੈਂਬਰ ਯੋਰ ਮੈਜਿਕ। ਅਤੇ ਇਹਦੀ ਇਹ ਫੋਟੋ ਹੈ, ਫੋਟੋ ਦਾ ਮਤਲਬ ਬੜਾ ਸੋਹਣਾ ਹੈ ਕਿ ਭਾਵੇਂ ਜਿੰਨੀ ਮਰਜ਼ੀ ਅੰਧੇਰੀ ਰਾਤ ਹੋਵੇ, ਜਿਹੋ ਜਿਹਾ ਮਰਜ਼ੀ ਕਾਲਾ ਸਮਾਂ ਹੋਵੇ, ਪਰ ਫਿਰ ਵੀ ਜਿਹੜੀ ਚੰਦਰਮਾ ਦੀ ਰੋਸ਼ਨੀ ਹੈ ਨਾ, ਉਹ ਸਾਨੂੰ ਰਸਤਾ ਦਿਖਾਏਗੀ। ਮਤਲਬ ਸ਼ੁਕਰਾਨੇ ਦੀ ਰੋਸ਼ਨੀ ਸਾਨੂੰ ਰਸਤਾ ਦਿਖਾਏਗੀ, ਅਤੇ ਉਹ ਕਿਹੜੀ ਸ਼ੁਕਰਾਨੇ ਦੀ ਰੋਸ਼ਨੀ ਹੋਰ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੀ ਹੈ, ਕਿਉਂਕਿ ਆਪਾਂ ਹੈਲਥ, ਵੈਲਥ, ਰਿਲੇਸ਼ਨਸ਼ਿਪ, ਪੈਸਾ ਸਾਰਿਆਂ ਵਾਸਤੇ ਸ਼ੁਕਰਾਨਾ ਕਰ ਲਿਆ, ਪਰ ਦ ਲਾਸਟ ਇਜ਼ ਹੁਣ ਅੱਜ ਦਾ ਜਿਹੜਾ ਸ਼ੁਕਰਾਨਾ ਹੈ ਉਹ ਹੈਗਾ ਹੈ ਸਾਡੇ ਕੱਲ੍ਹ ਲਈ, ਜੋ ਬੀਤ ਗਿਆ। ਐਕਚੁਅਲੀ ਮੈਜਿਕ ਰੌਕ ਪ੍ਰੈਕਟਿਸ ਤਾਂ ਅਸੀਂ ਰਾਤੀ ਕਰਦੇ ਹੀ ਕਰਦੇ ਹਾਂ ਕਿ ਹਾਂ ਜੋ ਸਾਰਾ ਦਿਨ ਚੰਗਾ ਹੋਇਆ, ਪਰ ਹੁਣ ਉਹਨੇ ਨਾ ਸਾਡੇ ਨਿਊਰੋਨਸ 'ਤੇ ਕੰਮ ਕਰਨ ਲਈ ਕਿਹਾ, ਸਾਡੇ ਬ੍ਰੇਨ ਨੂੰ ਸ਼ਾਰਪ ਉਹਦੀ ਐਕਸਰਸਾਈਜ਼ ਕਰਨ ਲਈ ਕਿਹਾ। ਬੇਸਿਕਲੀ ਕੀ ਹੁੰਦਾ, ਜਦੋਂ ਤੁਸੀਂ ਇੱਕ ਦਿਨ ਪਹਿਲੇ ਦੀਆਂ ਛੋਟੀਆਂ ਛੋਟੀਆਂ ਚੰਗੀਆਂ ਚੀਜ਼ਾਂ ਯਾਦ ਕਰਦੇ ਹੋ ਨਾ, ਤਾਂ ਤੁਹਾਡੇ ਬ੍ਰੇਨ ਦੀ ਐਕਸਰਸਾਈਜ਼ ਹੁੰਦੀ ਹੈ। ਮੈਂ ਬੇਸਿਕਲੀ ਆਪਣੇ ਵੈਬੀਨਾਰ 'ਚ ਇਹ ਵੀ ਕਹਿੰਦੀ ਹੁੰਦੀ ਹਾਂ ਕਿ ਕੋਸ਼ਿਸ਼ ਕਰੋ ਲੈਫਟ ਹੈਂਡ ਨਾਲ ਖਾਣ ਦੀ, ਉਹਦੇ ਨਾਲ ਕੁਛ ਲਿਖਣ ਦੀ, ਭਾਵੇਂ ਥੈਂਕ ਯੂ ਹੀ ਲਿਖਣਾ ਹੋਵੇ। ਕਿਉਂ? ਕਿਉਂਕਿ ਸਾਡਾ ਜਿਹੜਾ ਲੈਫਟ ਹੈਂਡ ਹੈ ਨਾ, ਉਹ ਰਾਈਟ ਹੈਡ ਜਿਹੜੀ ਸਾਈਡ ਹੁੰਦੀ ਹੈ ਨਾ ਬ੍ਰੇਨ ਦੀ, ਉਹਦੇ ਨਾਲ ਕਨੈਕਟਡ ਹੁੰਦਾ, ਜਿਹੜਾ ਕ੍ਰੀਏਟਿਵਿਟੀ 'ਚ ਮਦਦ ਕਰਦਾ, ਤੁਹਾਡੀ ਜਿਹੜੀ ਸਕਸੈਸ ਨੂੰ ਹੋਰ ਐਨਹਾਂਸ ਕਰਦਾ। ਅਤੇ ਇਸ ਲਈ ਅੱਜ ਦੀ ਜਿਹੜੀ ਪ੍ਰੈਕਟਿਸ, ਉਹ ਸਾਡੇ ਨਿਊਰੋਨਸ ਨੂੰ, ਬ੍ਰੇਨ ਦੇ ਸੈੱਲ ਨੂੰ ਐਕਟੀਵੇਟ ਕਰਨ ਦੀ ਬਹੁਤ ਵਧੀਆ ਤਰਤੀਬ ਹੈ। ਲੋਕ ਡਮੈਂਸ਼ੀਆ, ਅਲਜ਼ਾਈਮਰਸ, ਭੁੱਲਣ ਦੀ ਬਿਮਾਰੀ 'ਚ ਜਦੋਂ ਵੱਡੇਪਨ ਵਿੱਚ ਚਲੇ ਜਾਂਦੇ ਨੇ ਤਾਂ ਹੋ ਜਾਂਦੀ ਹੈ ਨਾ, ਹੁਣ ਉਹ ਨਹੀਂ ਹੋਏਗੀ ਸਾਨੂੰ। ਕਿਉਂ? ਕਿਉਂਕਿ ਸਾਨੂੰ ਯਾਦ ਕਰਨ ਦੀ ਆਦਤ ਪੈ ਜਾਏਗੀ, ਛੋਟੀਆਂ ਛੋਟੀਆਂ ਚੰਗੀਆਂ ਗੱਲਾਂ। ਮਾੜੀਆਂ ਤਾਂ ਅਸੀਂ ਇੱਕ ਸੈਕਿੰਡ 'ਚ ਯਾਦ ਕਰ ਲੈਂਦੇ, ਉਹਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ, ਉਂਝ ਹੋਇਆ ਸੀ, ਇਹ ਸਿਚੁਏਸ਼ਨ ਸੀ, ਪਰ ਹੁਣ ਅਸੀਂ ਕਰਨੀ ਹੈ ਸਿਰਫ ਚੰਗੀਆਂ ਗੱਲਾਂ। ਅਤੇ ਦੇਖੋ ਤੁਹਾਡੀ ਲਾਈਫ ਕਿੱਡੀ ਸੋਹਣੀ ਹੋ ਜਾਏਗੀ, ਤੁਹਾਡਾ ਬ੍ਰੇਨ ਕਿੰਨਾ ਸ਼ਾਰਪ ਹੋ ਜਾਏਗਾ ਜਦੋਂ ਚੰਗੀਆਂ ਚੰਗੀਆਂ ਛੋਟੀਆਂ ਛੋਟੀਆਂ ਗੱਲਾਂ, ਕਿ ਸ਼ੁਕਰ ਹੈ ਮੈਨੂੰ ਕਿਸੇ ਨੇ ਚਾਹ ਪਿਆਈ ਸੀ, ਸ਼ੁਕਰ ਹੈ ਮੈਂ ਵਾਕ ਕਰਨ ਜਾ ਪਾਇਆ, ਪਰ ਪਰਮਾਤਮਾ ਨੇ ਮੈਨੂੰ ਐਡੀ ਵਧੀਆ ਸਿਹਤ ਦਿੱਤੀ ਹੋਈ ਹੈ, ਸ਼ੁਕਰ ਹੈ ਅੱਜ ਸਾਰਾ ਦਿਨ ਹਵਾ ਸੀ, ਸੋਹਣੀ ਹਵਾ ਸੀ, ਸੂਰਜ ਦੀ ਰੋਸ਼ਨੀ ਆਈ, ਚੰਗੀ ਨੀਂਦ ਆਈ। ਕਿੰਨਾ ਕੁਛ ਹੁੰਦਾ ਯਾਦ ਕਰਨ ਲਈ ਜੇ ਅਸੀਂ ਸੋਚੀਏ ਅਤੇ ਕਰੀਏ। ਅਤੇ ਆਪਣੀ ਮੈਮਰੀ ਸ਼ਾਰਪ ਕਰਨ ਲਈ ਬਹੁਤ ਵਧੀਆ ਨੁਸਖਾ ਕਰਕੇ ਦੇਖਿਓ। ਅਤੇ ਰੌਂਡਾ ਪੈਰਨ ਦਾ ਸਿਰਫ ਅੱਜ ਦਾ ਚੈਪਟਰ ਇਹੀ ਹੋਇਆ ਕਿ ਰੋਜ਼ ਰਿਮੈਂਬਰ ਯੋਰ ਯੈਸਟਰਡੇ ਮੈਜਿਕ ਨੂੰ ਯਾਦ ਕਰੋ, ਕੱਲ੍ਹ ਦੀਆਂ ਨਿਆਮਤਾਂ ਨੂੰ ਯਾਦ ਕਰੋ, ਅਤੇ ਦੇਖੋ ਤੁਹਾਡੀ ਮੈਮਰੀ ਵੀ ਸ਼ਾਰਪ ਹੁੰਦੀ, ਤੁਹਾਡੀ ਜ਼ਿੰਦਗੀ ਕਿੱਡੀ ਸੋਹਣੀ ਅਤੇ ਸੁਹਾਵਲੀ ਹੁੰਦੀ। ਕਿਉਂਕਿ ਜਦੋਂ ਅਸੀਂ ਚੰਗੀਆਂ ਚੀਜ਼ਾਂ, ਚੰਗੇ ਫਲ ਚੁਗਣਾ ਸ਼ੁਰੂ ਕਰ ਦੇਣਾ ਨਾ, ਤਾਂ ਸਾਡੀ ਜ਼ਿੰਦਗੀ ਵੀ ਚੰਗਿਆਈ ਵੱਲ ਵੱਧ ਜਾਂਦੀ ਹੈ। ਫਿਰ ਦੇਖਣਾ ਕਿੱਦਾਂ ਅਟਰੈਕਟ ਕਰਦੇ ਤੁਸੀਂ ਮੈਜਿਕ ਆਪਣੀ ਲਾਈਫ ਵਿੱਚ। ਅਤੇ ਹੁਣ ਮੈਨੂੰ ਇਜਾਜ਼ਤ ਦਿਓ, ਕੱਲ੍ਹ ਲਾਸਟ ਚੈਪਟਰ ਹੈ ਜਿਹੜਾ ਵਾਈਂਡਿੰਗ ਚੈਪਟਰ ਹੈ। ਥੈਂਕ ਯੂ, ਹੈਵ ਅ ਵੈਰੀ ਨਾਈਸ ਡੇ।